ਰੈਡੀ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਆਧੁਨਿਕ ਯੁੱਗ ਵਿੱਚ ਮੋਬਾਈਲ ਫੋਨ ਅਤੇ ਸੋਸ਼ਲ ਮੀਡੀਆ ਕਾਰਨ ਬੱਚੇ ਦਿਨੋ ਦਿਨ ਕੁਦਰਤ ਤੋਂ ਦੂਰ ਹੁੰਦੇ ਜਾ ਰਹੇ ਹਨ। ਡੰਡੀ, ਅਜਿਹੇ ਵਿੱਚ ਅਸੀਂ ਬੱਚਿਆਂ ਨੂੰ ਕੁਦਰਤ ਦੇ ਨੇੜੇ ਕਿਵੇਂ ਲਿਆ ਸਕਦੇ ਹਾਂ ਤਾਂ ਜੋ ਉਹ ਵੀ ਇਸ ਦੀ ਮਹੱਤਤਾ ਨੂੰ ਸਮਝ ਸਕਣ। ਡੰਡੀ, ਸਵੇਰ ਜਾਂ ਸ਼ਾਮ ਕਿਸੇ ਵੀ ਸਮੇਂ ਬੱਚੇ ਨੂੰ ਪਾਰਕ ਵਿੱਚ ਸੈਰ ਕਰਨ ਲਈ ਲਿਜਾਓ, ਜਿੱਥੇ ਉਹ ਵੱਖ ਵੱਖ ਕਿਸਮਾਂ ਦੇ ਦਰਖਤ, ਪੌਦੇ, ਅਸਮਾਨ, ਪੰਛੀ, ਸੂਰਜ ਆਦਿ ਦੇਖ ਸਕਣ ਅਤੇ ਉਤਸੁਕਤਾ ਨਾਲ ਸਵਾਲ ਪੁੱਛਣ। ਡੰਡੀ, ਸੂਰਜ ਚੜ੍ਹਦਾ ਜਾਂ ਡੁੱਬਦਾ ਦੇਖਣ, ਪੰਛੀਆਂ ਦੀ ਚਹਿਚਹਾਟ ਸੁਣਨ ਅਤੇ ਹੋਰ ਬੱਚਿਆਂ ਨੂੰ ਮਿੱਟੀ ਅਤੇ ਘਾਹ ਵਿੱਚ ਖੇਡਦਿਆਂ ਦੇਖਣ। ਡੰਡੀ, ਜੇ ਤੁਸੀਂ ਪਾਰਕ ਵਿੱਚ ਨਹੀਂ ਜਾ ਸਕਦੇ ਤਾਂ ਆਪਣੇ ਬੱਚੇ ਨੂੰ ਛੱਤ ਜਾਂ ਬਾਲਕੋਨੀ ਵਿੱਚ ਲਿਜਾਓ ਅਤੇ ਉਸ ਨੂੰ ਕੁਦਰਤ ਦਾ ਅਨੁਭਵ ਕਰਵਾਓ। ਡੰਡੀ, ਅਜਿਹਾ ਕਰਨ ਨਾਲ ਉਹ ਸਰੀਰਕ ਅਤੇ ਮਾਨਸਿਕ ਤੌਰ ਉੱਤੇ ਤੰਦਰੁਸਤ ਹੋਣਗੇ। ਡੰਡੀ, ਜਦੋਂ ਬੱਚਿਆਂ ਦਾ ਜ਼ਿਆਦਾ ਸਮਾਂ ਸਕਰੀਨ ਉੱਤੇ ਲੰਘਦਾ ਹੈ ਤਾਂ ਉਹਨਾਂ ਦਾ ਦਿਮਾਗ ਵਿਸਥਾਰ ਨਾਲ ਸੋਚਣ ਦੀ ਸਮਰੱਥਾ ਗਵਾ ਦਿੰਦਾ ਹੈ। ਉਹ ਕਿਸੇ ਕੰਮ ਵਿੱਚ ਦਿਲਚਸਪੀ ਨਹੀਂ ਦਿਖਾਉਂਦੇ। ਡੰਡੀ, ਉਹ ਸੋਸ਼ਲ ਮੀਡੀਆ ਦੇ ਆਦੀ ਹੋ ਜਾਂਦੇ ਹਨ, ਜਿਸ ਕਾਰਨ ਉਹ ਕੁਦਰਤ ਤੋਂ ਪੂਰੀ ਤਰ੍ਹਾਂ ਕੱਟੇ ਜਾਂਦੇ ਹਨ। ਡੰਡੀ, ਇਸ ਲਈ ਉਹਨਾਂ ਨੂੰ ਸੋਸ਼ਲ ਮੀਡੀਆ ਅਤੇ ਦੂਰ ਰੱਖਣ ਦੀ ਕੋਸ਼ਿਸ਼ ਕਰੋ। ਡੰਡੀ, ਬੱਚਿਆਂ ਨੂੰ ਰੈਡੀ ਨਰਸਰੀ ਵਿੱਚ ਲਿਜਾਓ ਅਤੇ ਆਪਣੀ ਪਸੰਦ ਦੇ ਬੂਟੇ ਖਰੀਦਣ ਲਈ ਕਹੋ। ਡੰਡੀ, ਇਸ ਨਾਲ ਉਹ ਇਸ ਕੰਮ ਵਿੱਚ ਦਿਲਚਸਪੀ ਲੈਣਗੇ ਅਤੇ ਘਰ ਜਾਂ ਬਗੀਚੇ ਵਿੱਚ ਇਹਨਾਂ ਨੂੰ ਲਗਾਉਣਗੇ। ਡੰਡੀ, ਰੋਜ਼ਾਨਾ ਪਾਣੀ ਦੇਣ ਦਾ ਕੰਮ ਕਰਨਗੇ। ਡੰਡੀ, ਫਿਰ ਇਹਨਾਂ ਬੂਟਿਆਂ ਨੂੰ ਵੱਧਦਿਆਂ ਦੇਖ ਕੇ ਉਹਨਾਂ ਨੂੰ ਜੋ ਕੁਦਰਤੀ ਖੁਸ਼ੀ ਮਿਲੇਗੀ ਉਹ ਉਹਨਾਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਲਈ ਪ੍ਰੇਰਿਤ ਕਰੇਗੀ। ਡੰਡੀ, ਬੱਚਿਆਂ ਨੂੰ ਚਿੜੀਆਘਰ ਵਿੱਚ ਲਿਜਾਣ ਨਾਲ ਉਹ ਵੱਖ ਵੱਖ ਜਾਨਵਰਾਂ ਅਤੇ ਪੌਦਿਆਂ ਨੂੰ ਨੇੜਿਓਂ ਦੇਖਦੇ ਹਨ ਅਤੇ ਉਤਸੁਕਤਾ ਨਾਲ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛਦੇ ਹਨ। ਜਦੋਂ ਉਹ ਪਿਕਨਿਕ ਉੱਤੇ ਜਾਂਦੇ ਹਨ ਤਾਂ ਉਹਨਾਂ ਨੂੰ ਘਰ ਦੇ ਬਾਹਰ ਦਿਲਚਸਪ ਅਨੁਭਵ ਹੁੰਦਾ ਹੈ, ਜਿੱਥੇ ਉਹ ਖੁੱਲ੍ਹ ਕੇ ਖਾਂਦੇ ਅਤੇ ਖੇਡਦੇ ਹਨ। ਡੰਡੀ,
ਇਹ ਸਭ ਕਰਨ ਨਾਲ ਬੱਚਿਆਂ ਦੇ ਬੌਧਿਕ ਵਿਕਾਸ ਵਿੱਚ ਮਦਦ ਮਿਲਦੀ ਹੈ ਅਤੇ ਉਹ ਕੁਦਰਤ ਨਾਲ ਜੁੜਨ ਦੇ ਹੋਰ ਫਾਇਦਿਆਂ ਤੋਂ ਵੀ ਰੂਬਰੂ ਹੁੰਦੇ ਹਨ। ਡੰਡੀ ਰਾਤ ਨੂੰ ਸੌਣ ਸਮੇਂ ਬੱਚਿਆਂ ਨੂੰ ਕੁਦਰਤ ਨਾਲ ਜੁੜੇ ਦਿਲਚਸਪ ਤੱਥ ਦੱਸੋ ਅਤੇ ਉਹਨਾਂ ਦੀਆਂ ਭਾਵਨਾਵਾਂ ਪੁੱਛੋ। ਡੰਡੀ ਉਹਨਾਂ ਨੂੰ ਸੂਰਜ, ਚੰਦ, ਤਾਰੇ, ਰੁੱਖ, ਪੌਦੇ, ਜਾਨਵਰਾਂ, ਪਹਾੜਾਂ, ਬਰਫ, ਨਦੀਆਂ, ਸਮੁੰਦਰ ਆਦਿ ਬਾਰੇ ਜਾਣਕਾਰੀ ਦਿਓ ਅਤੇ ਇਹਨਾਂ ਬਾਰੇ ਉਹਨਾਂ ਦੀ ਕਲਪਨਾ ਵੀ ਸੁਣੋ। ਡੰਡੀ ਇਸ ਤਰ੍ਹਾਂ ਕਰਨ ਨਾਲ ਉਹ ਸੌਂਦੇ ਹੋਏ ਵੀ ਇਸੇ ਤਰ੍ਹਾਂ ਦੇ ਸੁਪਨੇ ਦੇਖਣਗੇ ਅਤੇ ਕੁਦਰਤ ਪ੍ਰਤੀ ਉਤਸੁਕਤਾ ਵੀ ਉਹਨਾਂ ਦੇ ਮਨ ਵਿੱਚ ਬਣੀ ਰਹੇਗੀ। ਡੰਡੀ